ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਤੇ ਨਜਾਇਜ਼ ਮਾਈਨਿੰਗ ਦੇ ਮਾਮਲੇ ਦੇ ਵਿੱਚ ਮੁਸ਼ਕਲਾਂ ਵੱਧ ਸਕਦੀਆਂ ਨੇ। ਹੁਣ ਸਾਬਕਾ ਸੀਐਮ ਚੰਨੀ ਦੇ ਕਾਰਜਕਾਲ ਦੌਰਾਨ ਮੁੱਖ ਮੰਤਰੀ ਦੇ ਦਫ਼ਤਰ ਵਿੱਚ ਕੰਮ ਕਰਨ ਵਾਲੇ ਅਫਸਰਾਂ ਤੋਂ ਵੀ ਪੁੱਛ ਪੜਤਾਲ ਈਡੀ ਕਰਨ ਜਾ ਰਹੀ ਹੈ। ਜਾਣਕਾਰੀ ਦੇ ਮੁਤਾਬਕ ਨਿਯੁਕਤੀਆਂ ਤੇ ਤਬਾਦਲਿਆਂ ਨੂੰ ਲੈ ਕੇ ਚਰਨਜੀਤ ਚੰਨੀ ਨੇ ਪਹਿਲਾਂ ਹੀ ਇਨਕਾਰ ਕਰ ਦਿੱਤਾ ਸੀ ਕਿ ਮੈਨੂੰ ਕੁਝ ਨਹੀਂ ਪਤਾ। ਦਰਅਸਲ ਚਰਨਜੀਤ ਚੰਨੀ ਦੇ ਭਾਣਜੇ ਭੁਪਿੰਦਰ ਸਿੰਘ ਉਰਫ ਹਾਣੀ ਤੋਂ ਕਰੋੜਾਂ ਰੁਪਏ ਦੇ ਜੇਵਰਾਤ, ਕਰੋੜਾਂ ਦੀਆਂ ਗੱਡੀਆਂ ਤੇ ਕਰੋੜਾਂ ਰੁਪਏ ਬਰਾਮਦ ਕਰਨ ਦਾ ਦਾਅਵਾ ਈਡੀ ਨੇ ਕੀਤਾ ਸੀ। ਮੁੱਖ ਮੰਤਰੀ ਦੇ ਦਫ਼ਤਰ ਵਿੱਚ ਕੰਮ ਕਰਨ ਵਾਲੇ ਅਫਸਰਾਂ ਤੇ ਕੀ ਗਾਜ ਡਿੱਗ ਸਕਦੀ ਹੈ, ਪੁੱਛ ਪੜਤਾਲ 'ਚ ਕੀ ਕੁਝ ਸਾਹਮਣੇ ਆਵੇਗਾ, ਆਉਣ ਵਾਲੇ ਦਿਨਾਂ 'ਚ ਇੰਤਜ਼ਾਰ ਕੀਤਾ ਜਾ ਸਕਦਾ। ਬਜ਼ਮ ਵਰਮਾ ਇਸੇ ਖਬਰ 'ਤੇ ਜ਼ਿਆਦਾ ਜਾਣਕਾਰੀ ਦੀ ਸਾਂਝ ਸਾਡੇ ਨਾਲ ਪਾਉਣ ਲਈ ਲਾਈਵ ਜੁੜ ਚੁੱਕੇ ਨੇ। ਬਜ਼ਮ, ਬੜੀ ਚਿੰਤਾ ਦਾ ਵਿਸ਼ਾ ਹੈ ਉਹਨਾਂ ਅਫਸਰਾਂ ਦੇ ਲਈ ਜਿਹੜੇ ਮੁੱਖ ਮੰਤਰੀ ਦੇ ਦਫ਼ਤਰ ਵਿੱਚ ਕੰਮ ਕਰਦੇ ਸੀ। ਕੀ ਲੱਗਦਾ ਹੈ ਆਉਣ ਵਾਲੇ ਦਿਨਾਂ 'ਚ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ? ਬਿਲਕੁਲ, ਦੇਖੋ ਆਉਣ ਵਾਲੇ ਸਮੇਂ 'ਚ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ, ਪਰ ਜਿਸ ਤਰੀਕੇ ਨਾਲ ਇੱਕ ਕੜੀ ਜਿਹੜੀ ਆ ਈਡੀ ਨੇ ਫੜੀ ਵੀ ਹੈ ਭੁਪਿੰਦਰ ਸਿੰਘ ਹਣੀ, ਇਹ ਜਾਣਕਾਰੀ ਮਿਲ ਰਹੀ ਹੈ ਕਿ ਉਹ ਗੱਲਾਂ ਦੱਸ ਰਿਹਾ, ਉਹ ਕਬੂਲ ਕਰ ਰਿਹਾ, ਜਿਹਦੇ ਕਰਕੇ ਜਿਹੜੇ ਚਰਨਜੀਤ ਸਿੰਘ ਚੰਨੀ ਦੇ ਆਸ ਪਾਸ ਦੇ ਘੇਰੇ 'ਚ ਲੋਕ ਕੰਮ ਕਰ ਰਹੇ ਸੀ ਉਹ ਵੀ ਹੁਣ ਫਸਣ ਜਾ ਰਹੇ ਨੇ, ਉਹ ਫਸ ਸਕਦੇ ਨੇ, ਕਿਉਂਕਿ ਇਹ ਕਿਹਾ ਜਾ ਰਿਹਾ ਹੈ ਕਿ ਸੀਐਮਓ ਦੇ ਅੰਦਰ ਜਿਹੜਾ ਹੈ ਉਹ ਟ੍ਰਾਂਸਫਰਸ ਨੂੰ ਲੈ ਕੇ ਘੁਟਾਲਾ ਕੀਤਾ ਜਾਂਦਾ ਸੀਗਾ। ਕੁਝ ਅਫਸਰ ਜਿਹੜੇ ਨੇ ਉਹ ਪੈਸੇ ਦਿੰਦੇ ਸੀ ਜਿਹਦੇ ਕਰਕੇ ਟ੍ਰਾਂਸਫਰਸ ਹੁੰਦੀਆਂ ਸੀਗੀਆਂ, ਤੇ ਜੇ ਇਸ ਤਰੀਕੇ ਨਾਲ ਇਨਵੈਸਟੀਗੇਸ਼ਨ ਹੁੰਦੀ ਹੈ ਤਾਂ ਨਾ ਸਿਰਫ ਜਿਹੜੇ ਸੀ ਚੀਫ ਮਿਨਿਸਟਰ ਆਫਿਸ ਦੇ ਅੰਦਰ ਕੰਮ ਕਰ ਰਹੇ ਸੀ ਲੋਕ ਉਹਨਾਂ ਤੇ ਸ਼ਿਕੰਜਾ ਕੱਸਿਆ ਜਾਏਗਾ, ਬਲਕਿ ਜਿਨ੍ਹਾਂ ਦੀ ਟ੍ਰਾਂਸਫਰ ਕਰਾਈ ਜਾ ਰਹੀ ਸੀ ਪੈਸੇ ਲੈ ਕੇ ਉਹਨਾਂ ਤੇ ਵੀ ਜਿਹੜਾ ਹੈ ਉਹ ਗਾਜ ਗਿਰ ਸਕਦੀ ਹੈ। ਪਰ ਨਾਲ ਦੇ ਨਾਲ ਕੀ ਇਸ ਸਾਰੇ ਮਾਮਲੇ ਦੇ ਉੱਤੇ ਚਰਨਜੀਤ ਸਿੰਘ ਚੰਨੀ ਨੂੰ ਜਿਹੜਾ ਹੈ ਉਹ ਪਤਾ ਸੀਗਾ ਜਾਂ ਨਹੀਂ ਪਤਾ ਸੀਗਾ? ਚਰਨਜੀਤ ਸਿੰਘ ਚੰਨੀ ਨੇ ਕੱਲ੍ਹ ਵੀ ਇਹ ਚੀਜ਼ ਜਿਹੜੀ ਹੈ ਉਹ ਮੰਨੀ ਹੈ ਕਿ ਉਹਨਾਂ ਨੂੰ ਈਡੀ ਵੱਲੋਂ ਬੁਲਾਇਆ ਗਿਆ, ਉਹਨਾਂ ਨੇ ਪੂਰਾ ਸਹਿਯੋਗ ਦਿੱਤਾ, ਉਹਨਾਂ ਨੇ ਆਪਣੀ ਗੱਲ ਰੱਖੀ, ਜਿਹੜੇ ਸਵਾਲ ਉਹਨਾਂ ਤੋਂ ਪੁੱਛੇ ਗਏ ਉਹਨਾਂ ਨੇ ਸਾਰਾ ਕੁਝ ਜਿਹੜਾ ਹੈ ਉਹ ਦੱਸਿਆ। ਪਰ ਹੁਣ ਜਿਹੜੇ ਆਸ ਪਾਸ ਦੇ ਲੋਕ ਨੇ, ਕਿਉਂਕਿ ਕਈ ਵਾਰ ਮੁੱਖ ਮੰਤਰੀ ਆ ਕਿਸੇ ਮਿਨਿਸਟਰ ਨੂੰ ਨਹੀਂ ਪਤਾ ਹੁੰਦਾ ਕਿ ਨਿਚਲੇ ਲੈਵਲ 'ਤੇ ਕੀ ਹੋ ਰਿਹਾ, ਜਾਂ ਕਈ ਵਾਰ ਪਤਾ ਵੀ ਹੁੰਦਾ, ਤਾਂ ਹੁਣ ਇਨਵੈਸਟੀਗੇਸ਼ਨ 'ਚ ਜਿਹੜੀ ਆ ਉਹ ਕਈ ਸਾਰੇ ਖੁਲਾਸੇ ਵੀ ਹੋਣਗੇ, ਪਰ ਨਾਲ ਦੇ ਨਾਲ ਨਵੀਆਂ ਚੀਜ਼ਾਂ ਪਤਾ ਲੱਗਣਗੀਆਂ ਕਿ ਆਖਿਰਕਾਰ ਇਹ ਸਾਰਾ ਨੈਕਸਸ ਕਿਵੇਂ ਬਣਿਆ ਵਾ ਸੀ, ਕੀ ਵਾਕਈ ਨੈਕਸਸ ਸੀਗਾ ਜਾਂ ਨਹੀਂ, ਜਾਂ ਪੋਲੀਟੀਕਲ ਵਿੰਡੇਟਾ ਹੈ ਜਿਸ ਤਰੀਕੇ ਨਾਲ ਕਾਂਗਰਸ ਕਹਿ ਰਹੀ ਹੈ ਕਿ ਚਰਨਜੀਤ ਸਿੰਘ ਚੰਨੀ ਦੇ ਜਿਹੜੇ ਹੈ ਉਹ ਰੈਪੂਟੇਸ਼ਨ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਰ ਚੀਜ਼ 'ਤੇ ਜਿਹੜਾ ਉਹ ਚਰਚਾ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਪਰ ਨਾਲ ਦੇ ਨਾਲ ਇਨਵੈਸਟੀਗੇਸ਼ਨ ਔਰ ਕੀ ਕੁਝ ਖੁੱਲ੍ਹ ਕੇ ਸਾਹਮਣੇ ਆਉਂਦਾ ਹੈ ਇਹ ਪਤਾ ਲਾਉਣਾ ਜਿਹੜਾ ਹੈ ਉਹ ਬਹੁਤ ਜ਼ਰੂਰੀ ਹੋਏਗਾ। ਜੀ ਬਜ਼ਮ, ਇਸ ਪੂਰੇ ਮਾਮਲੇ ਨੂੰ ਲੈ ਕੇ ਚਰਨਜੀਤ ਚੰਨੀ ਨੇ ਪੱਲਾ ਝਾੜ ਦਿੱਤਾ ਹੈ ਕਿ ਕੋਈ ਸੰਬੰਧ ਨਹੀਂ ਹੈ, ਕੁਛ ਨਹੀਂ ਪਤਾ ਟ੍ਰਾਂਸਫਰਾਂ ਕਿਵੇਂ ਹੁੰਦੀਆਂ ਸੀ, ਕਿਵੇਂ ਅਟੈਚੀਆਂ ਹੁੰਦੀਆਂ ਸੀ। ਸਾਬਕਾ ਮੁੱਖ ਮੰਤਰੀ ਦਾ ਬਿਆਨ ਅਤੇ ਈਡੀ ਦੀ ਆਉਣ ਵਾਲੇ ਦਿਨਾਂ 'ਚ ਤਫਤੀਸ਼, ਕੀ ਲੱਗਦਾ ਹੋਰ ਕਈ ਤੱਤ ਖੋਲ੍ਹਣਗੇ, ਹੋਰ ਕਈ ਪਰਤਾਂ ਖੋਲ੍ਹਣਗੀਆਂ, ਕਿਉਂਕਿ ਹਣੀ ਲਗਾਤਾਰ ਕਸਟਡੀ ਵਿੱਚ ਹੈ, ਹਣੀ ਦੀ ਗ੍ਰਿਫਤਾਰੀ ਪਈ ਹੋਈ ਹੈ? ਦੇਖੋ ਪਰਤਾਂ ਖੁੱਲ੍ਹ ਸਕਦੀਆਂ ਨੇ, ਪਰ ਕਿਹਨਾਂ ਦੀਆਂ ਖੁੱਲ੍ਹਣਗੀਆਂ? ਕਿ ਜਿਹੜੇ ਓਫੀਸ਼ੀਅਲ ਕੰਮ ਕਰ ਰਹੇ ਸੀ ਸੀਐਮਓ ਦੇ ਅੰਦਰ, ਉਹਨਾਂ ਦੀ ਪਰਤਾਂ ਖੁੱਲ੍ਹਣਗੀਆਂ? ਕਿਉਂਕਿ ਤੁਹਾਨੂੰ ਯਾਦ ਹੋਏਗਾ ਜੇ ਇੱਕ ਫੌਰਜ ਸਕੈਮ ਜਿਹੜਾ ਹੋਇਆ ਸੀ, ਇੱਕ ਫੌਰਜ ਸਿਗਨੇਚਰ ਵਾਲਾ ਟ੍ਰਾਂਸਫਰ ਦਾ, ਜਿਹਦੇ ਵਿੱਚ ਸਾਬਕਾ ਡੀਜੀਪੀ ਨੇ ਸਾਫ਼ ਕਰਤਾ ਸੀ ਇੱਕ ਨੇ ਕਿ ਇਹ ਮੇਰੇ ਸਿਗਨੇਚਰ ਨਹੀਂ ਨੇ, ਗਲਤ ਤਰੀਕੇ ਨਾਲ ਫੇਕ ਸਿਗਨੇਚਰ ਕਰਕੇ ਟ੍ਰਾਂਸਫਰਾਂ ਕਰਾਈਆਂ ਜਾ ਰਹੀਆਂ ਨੇ। ਉਹਦੇ ਵਿੱਚ ਕਈ ਸਾਰੇ ਜਿਹੜੇ ਪੁਲਿਸ ਅਧਿਕਾਰੀ ਸੀਗੇ, ਜਿਹੜੇ ਪੀਏ ਸੀਗੇ ਆਪ, ਉਹਨਾਂ ਦੇ ਗਾਜਗਿਰੀ ਸੀਗੀ। ਸੈਕਟਰ 3 ਚੰਡੀਗੜ੍ਹ ਦੇ ਪੁਲਿਸ ਸਟੇਸ਼ਨ 'ਚ ਜਿਹੜਾ ਉਹ ਮਾਮਲਾ ਵੀ ਦਰਜ ਹੋਇਆ ਸੀ, ਇਨਵੈਸਟੀਗੇਸ਼ਨ ਜਿਹੜੀ ਉਹ ਚੰਡੀਗੜ੍ਹ ਦੇ ਇੱਕ SP ਕੇਤਨ ਨੂੰ ਦਿੱਤੀ ਗਈ ਸੀਗੀ। ਤਾਂ ਉਸ ਦੌਰਾਨ ਵੀ ਜਿਹੜਾ ਇਹ ਦੇਖਿਆ ਗਿਆ ਸੀਗਾ ਕਿ ਕਈ ਸਾਰੇ ਜਿਹੜੇ ਪੁਲਿਸ ਅਧਿਕਾਰੀ ਨੇ ਉਹ ਸ਼ਾਮਲ ਨੇ, ਕਿਹਦੇ ਨਾਲ ਜੁੜੇ ਨੇ, ਕਿਹਦੇ ਨਾਲ ਨਹੀਂ ਜੁੜੇ, ਉਹ ਵੀ ਇਨਵੈਸਟੀਗੇਸ਼ਨ ਚੱਲ ਰਹੀ ਸੀ। ਤਾਂ ਕਿਤੇ ਨਾ ਕਿਤੇ ਇਹ ਸਾਰੀ ਚੀਜ਼ ਜਿਹੜੀ ਹੈ ਉਸ ਦੇ ਨਾਲ ਲਿੰਕਅਪ ਹੋ ਸਕਦੀ ਹੈ ਕਿ ਉੱਥੇ ਵੀ ਟ੍ਰਾਂਸਫਰਸ ਦਾ ਮਾਮਲਾ ਸੀਗਾ, ਇਹ ਵੀ ਸਾਰਾ ਟ੍ਰਾਂਸਫਰਸ ਦਾ ਮਾਮਲਾ ਹੈ। ਤਾਂ ਕਿਸ ਤਰੀਕੇ ਨਾਲ ਲਿੰਕਅਪ ਹੁੰਦੀ ਹੈ, ਕੌਣ ਕੌਣ ਇਹਦੇ ਪਿੱਛੇ ਸੀਗਾ, ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਇਨਵੈਸਟੀਗੇਸ਼ਨ ਤੋਂ ਪਤਾ ਲੱਗਣਗੀਆਂ। ਜੀ ਬਹੁਤ ਸ਼ੁਕਰੀਆ ਬਜ਼ਮ। ਸਭ ਤੋਂ ਵੱਡੀ ਗੱਲ ਇਹੀ ਰਹੇਗੀ ਕਿ ਕਿਸ ਹਿਸਾਬ ਨਾਲ ਇਸ ਕੇਸ ਨੂੰ ਬੰਨਿਆ ਗਿਆ ਹੈ।